नमस्कार जी, मैं हाँ बलविंदर हाली ते तुसी देख रहे हो पंजाब डेयरी। पंजाब दी सरकार झोने दे सीजन विच पूरी बिजली देण विच पूरी तरह फेल होण तो बाद हुण किसानां दा पाणी बंद करन लगी हुई है। तो फरीदकोट दे विच चल रहे लिफ्ट पंप जिहड़े नहरां ते किसानां ने लाए हुए आ झोना पालण दे लई, उह बंद किए जा रहे हैं, जदों कि यह सरकारी तौर पर मंजूर है ते सरकारी तौर पर इसका बिल अदा किया जाता लगातार बिजली का। नहर विभाग की टीम अज जदों ये लिफ्ट पंप जिहड़े मोगे जिन्हां नूं कहिंदे आ ते लिफ्ट पंप राही नहरां चों पानी चक के लाया जा रहा उन्हां नूं बंद करन लई पहुंची, तां पंज पिंडां दे किसानां ने उसका घराओ किया, उन्हां खिलाफ़ नारेबाजी की ते उन्हां नूं बंद करन तों वापस मुड़न लई मजबूर होना पिया। फिलहाल तो यह स्थिति है, पर किसान उत्थे धरना लगा के बैठ गए आ। उन्हां स्पष्ट कह दिता कि सरकार बिजली नहीं दे रही तो हुण पानी भी बंद करन ते तुली हुई है। ये एक एक कमरे की लाइन दिखाई दे रही है, जो ये किसी पिंड की गली का दृश्य नहीं बल्कि फरीदकोट दियां जौड़ियां नहरां उपर लगे लिफ्ट पंपां दे दृश्य हन, जो कि सरकार ने किसानां नूं मंजूर किए हुए हैं ते किसान इत्थों पानी सीधा अपने खेतों तक ले जाते हैं। पर हुण ये किसान सरकार की नवी नीति करके दोहरी चक्की विच पिसन लगे। पहलां तो ही लाइट ना आउण करके सताए हुए 50 पिंडां दे लोकां नूं हुण सरकार ने अज सुबह एक नवां झटका दिंदियां ये लिफ्ट पंप बंद कराउण लई अधिकारियां नूं भेजिया, जिस बारे पता लगदिया ही 5 पिंडां दे किसान एकत्र हो गए ते उन्हां ने नहरी विभाग दे अधिकारियां दा घराओ कर लिया। किसानां ने तर्क दिता कि इस खेत्र विच पहलां ही खेती सैक्टर लई बिजली 4 घंटे तक दित्ती जांदी है ते जमीन हेठला पानी बहुत माड़ा ते खारा है अते हुण उपरों आ पानी बंद किया जा रहा है, जिस नाल उन्हां दियां झोने दियां फसलां बिल्कुल बर्बाद हो जाणगियां। सरकार खिलाफ़ नारेबाजी करदियां किसानां ने दस्सिया कि ये पंप सरकार तों मंजूर शुदा हन ते किसान बकायदा इत्थे मोटरां दे बिल भी भरदे हन जां फिर महंगे डीजल नाल पानी चुक के खेतों तक लैके जांदे हन। पर नहरी विभाग अबोर वाले पासे पानी ना पहुंचण दा बहाना बना के उन्हां दे ये पंप वारी सिर 4-4 दिन बंद करवाउण दा कह रहा है ते नोटिस भी ला चुक्या है। किसानां दा विरोध वधदा वेख के नहरी विभाग दे अधिकारी तां बिना कुछ ब्योले ही इत्थों खिसक के चले गए, पर किसानां ने इत्थे पक्का धरना ला लिया है ते ऐलान कीता है कि इत्थों किसी भी हालत विच पंप बंद नहीं करन दित्ते जाणगे। साडी समस्या जिहड़ी अज मोगे बंद कर रहे जी, पंजाब सरकार ने आर्डर करता भी मोगे वार बंदी 8 दिन वास्ते मोगे वारी ना बंद करने सारे लिफ्ट पंप जिन्ने भी नहर ते हैगे आ। साडी समस्या भी साढ़े थले दे पानी जिहड़े बोरां दे पानी बहुत माड़े आ, पीण योग नहीं गए, फसल होनी नहीं साडी, असीं मजबूर हैं जाण बुझ के सानू पंजाब सरकार दे उदू वध ज़्यादा जाखड़ सानू खराब कर रहा। असी तो प्लेटा नहीं लाउण देणियां, असी इत्थे बैठे हैं भावें सानू इत्थे महीना बहना पै जाए। हाँ हाँ नहीं अबोर नूं जांदा, हाँ सरंद फीटर फिरोजपुर अबोर ब्रांच जाखड़ दिक्कत के जाता है। ਵੱਡੀ ਸਮੱਸਿਆ ਹੈ ਜੀ, ਸਾਡੇ ਪਿੰਡਾਂ ਨੂੰ ਪਾਣੀ ਜਾਂਦਾ ਲਿਫਟ ਪੰਪ ਰਾਹੀਂ, ਚੱਕ ਕੇ ਲਾਉਂਦੇ ਹਾਂ ਅਸੀਂ, ਤੇਲ ਬਹੁਤ ਮਹਿੰਗਾ ਤੁਹਾਨੂੰ ਪਤਾ ਹੀ ਹੈ ਖਰਚਾ, ਅਤੇ ਹੁਣ ਇਹ ਹਫ਼ਤਾ ਵਾਸਤੇ ਬੰਦ ਕਰਨ ਲੱਗੇ 4 ਹਫ਼ਤਿਆਂ ਵਾਸਤੇ ਮੋਗੇ ਜੀ। ਰਾਜਸਥਾਨ ਨੂੰ ਪਾਣੀ ਜਾਂਦਾ ਕੋਈ ਅਸੀਂ ਖਰਚੇ ਨਹੀਂ ਦੇ ਕੁਛ ਨਹੀਂ, ਉਹਦੇ ਵਾਸਤੇ ਕੋਈ ਕਾਨੂੰਨ ਨਹੀਂ, ਇਕੱਲੇ ਪੰਜਾਬ ਵਾਸਤੇ ਕਾਨੂੰਨ ਆ ਇਹ। ਸਾਡੇ ਲਿਫਟ ਸਾਡੇ ਪਾਣੀ ਧਰਤੀ ਦੇ ਬਹੁਤ ਮਾੜੇ ਆ, ਪਾਣੀ ਦਾ ਹੋਰ ਕੋਈ ਚਾਂਸ ਹੈ ਨਹੀਂਗਾ, ਪਾਣੀ ਦਾ ਸਾਧਨ ਦਾ ਫਸਲ ਦਾ ਸਾਡੇ ਇਹ ਨਹਿਰ ਦੇ ਹੋਰ ਕੋਈ ਸਾਧਨ ਨਹੀਂ, ਇਹ ਹਿੱਸੇ 'ਤੇ ਹੀ ਆ। ਸਾਡੇ ਮੁੱਖ ਚੱਲਣੇ ਚਾਹੀਦੇ ਆ, ਅਸੀਂ ਇਹ ਬੰਦ ਨਹੀਂ ਕਰਦੀਆਂ ਪਲੇਟਾਂ, ਜੋ ਕੁਛ ਮਰਜ਼ੀ ਹੋ ਜਾਏ ਇਹ ਐਂ ਚੱਲਣਗੇ। ਕਾਰਨ ਕੀ ਕਹਿੰਦੇ ਬੰਦ ਕਿਉਂ ਕਰਨਾ? ਕਾਰਨ ਜੀ ਜਾਖੜ ਸਾਹਿਬ ਵੋਟਾਂ ਦਾ ਕਾਰਨ ਹੋਰ ਕੋਈ ਨਹੀਂ, ਪੰਜਾਬ ਸਰਕਾਰ ਕਿਸਾਨਾਂ ਦੀ ਵਾਰੀ ਸੈਂਟਰ ਵੀ ਉਹੀ ਹਾਲ ਆ, ਹੋਰ ਪਾਣੀ ਪੀਣ ਨੂੰ ਨਹੀਂ ਪੂਰਾ ਦੇ ਸਕਦੀ ਹੈ ਸਰਕਾਰ, ਤਾਂ ਮੋਗਾ ਦੀ ਤਾਂ ਗੱਲ ਬਹੁਤ ਵੱਡੀ ਆ। ਜਾਖੜ ਦਾ ਕੀ ਰੋਲ ਹੈ? ਜਾਖੜ ਦਾ ਰੋਲਾ ਜਾਖੜ ਰੋਲਾ ਪਾਉਂਦਾ ਜੀ, ਕਹਿੰਦੇ ਬੰਦ ਕਰਾਉਣ ਵਾਸਤੇ ਸਾਰਾ ਇਹੀ ਰੋਲਾ ਜੀ। ਅੱਜ ਇਹ ਕਾਰਨ ਹੈ ਜਿਹੜਾ ਕਿ ਪਾਣੀ ਪਿੱਛੋਂ ਆ ਰਿਹਾ ਹੈ, ਇਹ ਉਹ ਕਹਿੰਦੇ ਵੀ ਪਾਣੀ ਦੀ ਦਿੱਕਤ ਹੈ, ਅਤੇ ਪਾਣੀ ਦੀ ਦਿੱਕਤ ਤਾਂ ਪਿੱਛੇ ਦਰਿਆਵਾਂ 'ਚ ਵਾਧੂ ਹੈ। ਸਾਡੇ ਕਿਹੜੇ ਆਹ ਮੋਗੇ ਆ ਲੱਗੇ ਲਿਫਟ ਪੰਪ ਆਇਆ, ਅਸੀਂ 30-30 ਲੱਖ ਰੁਪਈਆ ਲਾ ਕੇ ਲਿਫਟ ਪੰਪ ਲਵਾਏ ਆ, 100 ਰੁਪਈਆ ਅਸੀਂ ਮੋਟਰ ਦਾ ਬਿੱਲ ਭਰਦੇ ਹਾਂ ਘੰਟੇ ਦਾ ਸਾਨੂੰ ਪੈਂਦਾ, ਖਰਚੇ ਦਾ ਸਾਰਾ ਪ੍ਰਬੰਧ ਆ ਸਾਡਾ, ਅਤੇ ਅਸੀਂ ਇਸ ਕਰਕੇ ਸਰਕਾਰ ਨੂੰ ਆਉਣੇ ਆ ਵੀ ਹਾਂ ਇਹਦਾ ਇਹੀ ਸਰਕਾਰ ਨੂੰ ਇਹੀ ਦਿੱਕਤ ਆਉਣੇ ਆ ਵੀ ਇਹ ਜਿਹੀਆਂ ਹਰਕਤਾਂ ਨਾ ਕਰੇ, ਹਰਕਤਾਂ ਤੋਂ ਬਾਅਦ ਆ ਜਾਏ।
समस्या जी साढ़े पानी की समस्या है। पानी असी नहर कढ़ा के दिखा राजस्थान सारे जाए तो साढ़े ही मोहे बंद कर लगे अभी पानी कितों लावे ये पंजाब पंजाब सरकार सारे मारते तुरी है जाखल का अगर काम है जाखल में पानी दे दो तो पंजाब भुखा मार दो ये सरकार क्यों तुल गई है भुखा मारन किसानों। एक बार तुहानू बेनती कर देवां कि अगर तुसी साडे चैनल ते अज नवें हो ते हाले तक साडा चैनल फॉलो नहीं कीता तां कृपा करके साडा चैनल फॉलो कर लो। अगर तुहाडा कोई सुझाव तुसी कोई सुझाव सानू देना चाहुंदे हो अपनी राय देना चाहुंदे हो तां वीडियो दे बिल्कुल हेठां जिहड़ा कमेंट बॉक्स है उस दे विच अपना कमेंट करके अपना सुझाव दिओ ते जे साडा उपराला चंगा लगदा साडी वीडियो चंगी लगदी है तां इस नूं अपने दोस्तां दे नाल बाकी ग्रुपां दे विच शेयर जरूर करो। नमस्कार जी, मैं हाँ बलविंदर हाली ते तुसी देख रहे हो पंजाब डेयरी। पंजाब दी सरकार झोने दे सीजन विच पूरी बिजली देण विच पूरी तरह फेल होण तों बाद हुण किसानां दा पाणी बंद करन लगी होई है ते फरीदकोट दे विच चल रहे लिफ्ट पंप जिहड़े नहरां ते किसानां ने लाए होए आ झोना पालण दे लई ओह बंद कीते जा रहे आ जदों कि इह सरकारी तौर ते मंजूर आ ते सरकारी तौर ते इस दा बिल अदा कीता जांदा लगातार बिजली दा। नहर विभाग की टीम अज जदों ये लिफ्ट पंप जिहड़े मोगे जिन्हां नूं कहिंदे आ ते लिफ्ट पंप राहीं नहरां चों पाणी चक के लाया जा रहा उन्हां नूं बंद करन लई पहुँची तां पंज पिंडां दे किसानां ने उसका घराओ किया उन्हां खिलाफ़ नारेबाजी की ते उन्हां नूं बंद करन तों वापस मुड़न लई मजबूर होना पिया। फिलहाल तां इह स्थिति आ पर किसान उत्थे धरना लगा के बैठ गए आ। उन्हां स्पष्ट कह दिता कि सरकार बिजली नहीं दे रही ते हुण पाणी भी बंद करन ते तुली होई है। ਇਹ ਇੱਕ ਇੱਕ ਕਮਰੇ ਦੀ ਲਾਈਨ ਦਿਖਾਈ ਦੇ ਰਹੀ ਹੈ ਜੋ ਇਹ ਕਿਸੇ ਪਿੰਡ ਦੀ ਗਲੀ ਦਾ ਦ੍ਰਿਸ਼ ਨਹੀਂ ਬਲਕਿ ਫਰੀਦਕੋਟ ਦੀਆਂ ਜੌੜੀਆਂ ਨਹਿਰਾਂ ਉੱਪਰ ਲੱਗੇ ਲਿਫਟ ਪੰਪਾਂ ਦੇ ਦ੍ਰਿਸ਼ ਹਨ ਜੋ ਕਿ ਸਰਕਾਰ ਨੇ ਕਿਸਾਨਾਂ ਨੂੰ ਮਨਜ਼ੂਰ ਕੀਤੇ ਹੋਏ ਹਨ ਅਤੇ ਕਿਸਾਨ ਇੱਥੋਂ ਪਾਣੀ ਸਿੱਧਾ ਆਪਣੇ ਖੇਤਾਂ ਤੱਕ ਲੈ ਜਾਂਦੇ ਹਨ ਪਰ ਹੁਣ ਇਹ ਕਿਸਾਨ ਸਰਕਾਰ ਦੀ ਨਵੀਂ ਨੀਤੀ ਕਰਕੇ ਦੋਹਰੀ ਚੱਕੀ ਵਿੱਚ ਪਿਸਣ ਲੱਗੇ ਹਨ। ਪਹਿਲਾਂ ਤੋਂ ਹੀ ਲਾਈਟ ਨਾ ਆਉਣ ਕਰਕੇ ਸਤਾਏ ਹੋਏ 50 ਪਿੰਡਾਂ ਦੇ ਲੋਕਾਂ ਨੂੰ ਹੁਣ ਸਰਕਾਰ ਨੇ ਅੱਜ ਸਵੇਰ ਇੱਕ ਨਵਾਂ ਝਟਕਾ ਦਿੰਦਿਆਂ ਇਹ ਲਿਫਟ ਪੰਪ ਬੰਦ ਕਰਾਉਣ ਲਈ ਅਧਿਕਾਰੀਆਂ ਨੂੰ ਭੇਜਿਆ ਜਿਸ ਬਾਰੇ ਪਤਾ ਲੱਗਦਿਆਂ ਹੀ 5 ਪਿੰਡਾਂ ਦੇ ਕਿਸਾਨ ਇਕੱਤਰ ਹੋ ਗਏ ਅਤੇ ਉਹਨਾਂ ਨੇ ਨਹਿਰੀ ਵਿਭਾਗ ਦੇ ਅਧਿਕਾਰੀਆਂ ਦਾ ਘਿਰਾਓ ਕਰ ਲਿਆ। ਕਿਸਾਨਾਂ ਨੇ ਤਰਕ ਦਿੱਤਾ ਕਿ ਇਸ ਖੇਤਰ ਵਿੱਚ ਪਹਿਲਾਂ ਹੀ ਖੇਤੀ ਸੈਕਟਰ ਲਈ ਬਿਜਲੀ 4 ਘੰਟੇ ਤੱਕ ਦਿੱਤੀ ਜਾਂਦੀ ਹੈ ਅਤੇ ਜ਼ਮੀਨ ਹੇਠਲਾ ਪਾਣੀ ਬਹੁਤ ਮਾੜਾ ਅਤੇ ਖਾਰਾ ਹੈ ਅਤੇ ਹੁਣ ਉੱਪਰੋਂ ਆਹ ਪਾਣੀ ਬੰਦ ਕੀਤਾ ਜਾ ਰਿਹਾ ਜਿਸ ਨਾਲ ਉਹਨਾਂ ਦੀਆਂ ਝੋਨੇ ਦੀਆਂ ਫਸਲਾਂ ਬਿਲਕੁਲ ਬਰਬਾਦ ਹੋ ਜਾਣਗੀਆਂ। ਸਰਕਾਰ ਖਿਲਾਫ਼ ਨਾਅਰੇਬਾਜ਼ੀ ਕਰਦਿਆਂ ਕਿਸਾਨਾਂ ਨੇ ਦੱਸਿਆ ਕਿ ਇਹ ਪੰਪ ਸਰਕਾਰ ਤੋਂ ਮਨਜ਼ੂਰ ਸ਼ੁਦਾ ਹਨ ਅਤੇ ਕਿਸਾਨ ਬਕਾਇਦਾ ਇੱਥੇ ਮੋਟਰਾਂ ਦੇ ਬਿੱਲ ਵੀ ਭਰਦੇ ਹਨ ਜਾਂ ਫਿਰ ਮਹਿੰਗੇ ਡੀਜ਼ਲ ਨਾਲ ਪਾਣੀ ਚੁੱਕ ਕੇ ਖੇਤਾਂ ਤੱਕ ਲੈ ਕੇ ਜਾਂਦੇ ਹਨ ਪਰ ਨਹਿਰੀ ਵਿਭਾਗ ਅਬੋਹਰ ਵਾਲੇ ਪਾਸੇ ਪਾਣੀ ਨਾ ਪਹੁੰਚਣ ਦਾ ਬਹਾਨਾ ਬਣਾ ਕੇ ਉਹਨਾਂ ਦੇ ਇਹ ਪੰਪ ਵਾਰੀ ਸਿਰ 4-4 ਦਿਨ ਬੰਦ ਕਰਵਾਉਣ ਦਾ ਕਹਿ ਰਿਹਾ ਹੈ ਅਤੇ ਨੋਟਿਸ ਵੀ ਲਾ ਚੁੱਕਿਆ ਹੈ। ਕਿਸਾਨਾਂ ਦਾ ਵਿਰੋਧ ਵੱਧਦਾ ਵੇਖ ਕੇ ਨਹਿਰੀ ਵਿਭਾਗ ਦੇ ਅਧਿਕਾਰੀ ਤਾਂ ਬਿਨਾਂ ਕੁਝ ਬਿਓਲੇ ਹੀ ਇੱਥੋਂ ਖਿਸਕ ਕੇ ਚਲੇ ਗਏ ਪਰ ਕਿਸਾਨਾਂ ਨੇ ਇੱਥੇ ਪੱਕਾ ਧਰਨਾ ਲਾ ਲਿਆ ਹੈ ਅਤੇ ਐਲਾਨ ਕੀਤਾ ਹੈ ਕਿ ਇੱਥੋਂ ਕਿਸੇ ਵੀ ਹਾਲਤ ਵਿੱਚ ਪੰਪ ਬੰਦ ਨਹੀਂ ਕਰਨ ਦਿੱਤੇ ਜਾਣਗੇ। ਸਾਡੀ ਸਮੱਸਿਆ ਜਿਹੜੀ ਅੱਜ ਮੋਗੇ ਬੰਦ ਕਰ ਰਹੇ ਜੀ, ਪੰਜਾਬ ਸਰਕਾਰ ਨੇ ਆਰਡਰ ਕਰਤਾ ਵੀ ਮੋਗੇ ਵਾਰ ਬੰਦੀ 8 ਦਿਨ ਵਾਸਤੇ ਮੋਗੇ ਵਾਰੀ ਨਾਲ ਬੰਦ ਕਰਨੇ ਸਾਰੇ ਲਿਫਟ ਪੰਪ ਜਿੰਨੇ ਵੀ ਨਹਿਰ 'ਤੇ ਹੈਗੇ ਆ। ਸਾਡੀ ਇਹ ਸਮੱਸਿਆ ਵੀ ਸਾਡੇ ਥੱਲੇ ਦੇ ਪਾਣੀ ਜਿਹੜੇ ਬੋਰਾਂ ਦੇ ਪਾਣੀ ਬਹੁਤ ਮਾੜੇ ਆ, ਪੀਣ ਯੋਗ ਨਹੀਂ ਗਏ, ਫਸਲ ਹੋਣੀ ਨਹੀਂ ਸਾਡੀ, ਅਸੀਂ ਮਜਬੂਰ ਹਾਂ ਜਾਣ ਬੁੱਝ ਕੇ ਸਾਨੂੰ ਪੰਜਾਬ ਸਰਕਾਰ ਦੇ ਉਦੋਂ ਵੱਧ ਜ਼ਿਆਦਾ ਜਾਖੜ ਸਾਨੂੰ ਖਰਾਬ ਕਰ ਰਿਹਾ। ਅਸੀਂ ਤਾਂ ਪਲੇਟਾਂ ਨਹੀਂ ਲਾਉਣ ਦੇਣੀਆਂ, ਅਸੀਂ ਇੱਥੇ ਬੈਠੇ ਹਾਂ ਭਾਵੇਂ ਸਾਨੂੰ ਇੱਥੇ ਮਹੀਨਾ ਬਹਿਣਾ ਪੈ ਜੇ। ਪਾਣੀ ਜਿਹੜਾ ਹੈਗਾ ਅਬੋਹਰ ਨੂੰ ਜਾਂਦਾ? ਹਾਂ ਹਾਂ ਨਹੀਂ ਅਬੋਹਰ ਨੂੰ ਜਾਂਦਾ, ਹਾਂ ਸਰੰਦ ਫਿਲਟਰ ਫਿਰੋਜ਼ਪੁਰ। ਪਾਣੀ ਕਿੱਥੋਂ ਤੱਕ ਜਾਂਦਾ, ਕਾਰਨ ਕੀ ਦੱਸਦੇ? ਇਹ ਅਬੋਹਰ ਬ੍ਰਾਂਚ ਜਾਖੜ ਦੇ ਕਰਕੇ ਜਾਂਦਾ ਹੈ। ਸਾਡੀ ਸਮੱਸਿਆ ਜੀ, ਸਾਡੇ ਪਿੰਡਾਂ ਨੂੰ ਪਾਣੀ ਜਾਂਦਾ ਲਿਫਟ ਪੰਪ ਰਾਹੀਂ, ਚੱਕ ਕੇ ਲਾਉਂਦੇ ਹਾਂ ਅਸੀਂ, ਤੇਲ ਬਹੁਤ ਮਹਿੰਗਾ ਤੁਹਾਨੂੰ ਪਤਾ ਹੀ ਹੈ ਖਰਚਾ, ਅਤੇ ਹੁਣ ਇਹ ਹਫ਼ਤਾ ਵਾਸਤੇ ਬੰਦ ਕਰਨ ਲੱਗੇ, 4 ਹਫ਼ਤਿਆਂ ਵਾਸਤੇ ਮੋਗੇ ਜੀ। ਰਾਜਸਥਾਨ ਨੂੰ ਪਾਣੀ ਜਾਂਦਾ, ਕੋਈ ਅਸੀਂ ਖਰਚੇ ਲੈਂਦੇ ਕੁਛ ਨਹੀਂ, ਉਹਦੇ ਵਾਸਤੇ ਕੋਈ ਕਾਨੂੰਨ ਨਹੀਂ, ਇਕੱਲੇ ਪੰਜਾਬ ਵਾਸਤੇ ਕਾਨੂੰਨ ਆ ਇਹ। ਸਾਡੇ ਲਿਫਟ ਸਾਡੇ ਪਾਣੀ ਧਰਤੀ ਦੇ ਬਹੁਤ ਮਾੜੇ ਆ, ਪਾਣੀ ਦਾ ਹੋਰ ਕੋਈ ਚਾਂਸ ਹੈ ਨਹੀਂਗਾ, ਪਾਣੀ ਦਾ ਸਾਧਨ ਦਾ ਫਸਲ ਦਾ ਸਾਡੇ ਇਹ ਨਹਿਰ ਦੇ ਹੋਰ ਕੋਈ ਸਾਧਨ ਨਹੀਂ, ਇਹ ਹਿੱਸੇ 'ਤੇ ਹੀ ਆ। ਸਾਡੇ ਮੋਗੇ ਚੱਲਣੇ ਚਾਹੀਦੇ ਆ, ਅਸੀਂ ਇਹ ਬੰਦ ਨਹੀਂ ਕਰਨ ਦਿੰਦੀਆਂ ਪਲੇਟਾਂ, ਜੋ ਕੁਛ ਮਰਜ਼ੀ ਹੋ ਜਾਵੇ,
ਇਹ ਐਂ ਚੱਲਣਗੇ। ਕਾਰਨ ਕੀ ਕਹਿੰਦੇ ਬੰਦ ਕਿਉਂ ਕਰਨੇ? ਕਾਰਨ ਜੀ ਜਾਖੜ ਸਾਹਿਬ ਵੋਟਾਂ ਦਾ ਕਾਰਨ ਹੋਰ ਕੋਈ ਨਹੀਂ, ਪੰਜਾਬ ਸਰਕਾਰ ਕਿਸਾਨਾਂ ਦੀ ਵੈਰੀ ਸੈਂਟਰ ਵੀ ਉਹੀ ਹਾਲ ਆ, ਹੋਰ ਇਹਨਾਂ ਨੂੰ ਪਾਣੀ ਪੀਣ ਨੂੰ ਨਹੀਂ ਪੂਰਾ ਦੇ ਸਕਦੀ ਹੈ ਸਰਕਾਰ ਤਾਂ। ਮੋਗਾ ਦੀ ਤਾਂ ਗੱਲ ਬਹੁਤ ਵੱਡੀ ਆ। ਜਾਖੜ ਦਾ ਕੀ ਰੋਲ ਹੈ? ਜਾਖੜ ਦਾ ਰੋਲਾ, ਜਾਖੜ ਰੋਲਾ ਪਾਉਂਦਾ ਜੀ, ਕਹਿੰਦੇ ਬੰਦ ਕਰਾਉਣ ਵਾਸਤੇ ਸਾਰਾ, ਇਹੀ ਰੋਲਾ ਜੀ। ਅੱਜ ਇਹ ਕਾਰਨ ਹੈ ਜਿਹੜਾ ਕਿ ਪਾਣੀ ਪਿੱਛੋਂ ਆ ਰਿਹਾ ਹੈ, ਇਹ ਉਹ ਕਹਿੰਦੇ ਵੀ ਪਾਣੀ ਦੀ ਦਿੱਕਤ ਹੈ, ਅਤੇ ਪਾਣੀ ਦੀ ਦਿੱਕਤ ਤਾਂ ਪਿੱਛੇ ਦਰਿਆਵਾਂ 'ਚ ਵਾਧੂ ਹੈ। ਸਾਡੇ ਕਿਹੜੇ ਆਹ ਮੋਗੇ ਆ ਲੱਗੇ ਲੈਫਟ ਪੰਪ ਆਏ, ਅਸੀਂ 30-30 ਲੱਖ ਰੁਪਈਆ ਲਾ ਕੇ ਲੈਫਟ ਪੰਪ ਲਵਾਏ ਆ, 100 ਰੁਪਈਆ ਅਸੀਂ ਮੋਟਰ ਦਾ ਬਿੱਲ ਭਰਦੇ ਹਾਂ ਘੰਟੇ ਦਾ, ਸਾਨੂੰ ਪੈਂਦਾ ਖਰਚੇ ਦਾ ਸਾਰਾ ਪ੍ਰਬੰਧ ਆ ਸਾਡਾ, ਅਤੇ ਅਸੀਂ ਇਸ ਕਰਕੇ ਸਰਕਾਰ ਨੂੰ ਆਉਣਿਆ ਵੀ ਹਾਂ ਇਹਨਾਂ ਇਹੀ ਸਰਕਾਰ ਨੂੰ ਇਹੀ ਦਿੱਕਤਾਂ ਨੇ ਵੀ ਇਹਦੀਆਂ ਹਰਕਤਾਂ ਨਾ ਕਰੇ, ਹਰਕਤਾਂ ਤੋਂ ਬਾਅਦ ਆ ਜੇ। ਸਮੱਸਿਆ ਜੀ ਸਾਡੇ ਪਾਣੀ ਦੀ ਸਮੱਸਿਆ, ਪਾਣੀ ਅਸੀਂ ਨਹਿਰਾਂ ਕਢਾ ਕੇ ਦਿੱਤੀਆਂ ਰਾਜਸਥਾਨ ਨੂੰ, ਸਾਰੀਆਂ ਜਾਂਦੀਆਂ, ਅਤੇ ਸਾਡੇ ਹੀ ਮੋਗੇ ਬੰਦ ਕਰਨ ਲੱਗੇ, ਅਸੀਂ ਪਾਣੀ ਕਿੱਥੋਂ ਲਾਵਾਂਗੇ? ਇਹ ਪੰਜਾਬ ਸਰਕਾਰ ਸਾਰੇ ਮਾਰ 'ਤੇ ਤੁਰੀ ਹੈ, ਜਾਖਲ ਦਾ ਅਗਾਂਹ ਕੰਮ ਹੈਗਾ, ਜਾਖਲ ਨੂੰ ਪਾਣੀ ਦੇ ਦਿਓ ਅਤੇ ਪੰਜਾਬ ਭੁੱਖਾ ਮਾਰ ਦਿਓ। ਇਹ ਸਰਕਾਰ ਕਿਉਂ ਤੋਂ ਲੱਗੀ ਹੈ ਭੁੱਖਾ ਮਾਰਨ 'ਤੇ ਕਿਸਾਨਾਂ ਨੂੰ? ਇੱਕ ਵਾਰ ਤੁਹਾਨੂੰ ਬੇਨਤੀ ਕਰ ਦੇਵਾਂ ਕਿ ਅਗਰ ਤੁਸੀਂ ਸਾਡੇ ਚੈਨਲ 'ਤੇ ਅੱਜ ਨਵੇਂ ਹੋ ਅਤੇ ਹਾਲੇ ਤੱਕ ਸਾਡਾ ਚੈਨਲ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਾਡਾ ਚੈਨਲ ਫੋਲੋ ਕਰ ਲਓ। ਅਗਰ ਤੁਹਾਡਾ ਕੋਈ ਸੁਝਾਅ, ਤੁਸੀਂ ਕੋਈ ਸੁਝਾਅ ਸਾਨੂੰ ਦੇਣਾ ਚਾਹੁੰਦੇ ਹੋ, ਆਪਣੀ ਰਾਏ ਦੇਣਾ ਚਾਹੁੰਦੇ ਹੋ, ਤਾਂ ਵੀਡੀਓ ਦੇ ਬਿਲਕੁਲ ਹੇਠਾਂ ਜਿਹੜਾ ਕਮੈਂਟ ਬਾਕਸ ਹੈ ਉਸ ਦੇ ਵਿੱਚ ਆਪਣਾ ਕਮੈਂਟ ਕਰਕੇ ਆਪਣਾ ਸੁਝਾਅ ਦਿਓ, ਅਤੇ ਜੇ ਸਾਡਾ ਉਪਰਾਲਾ ਚੰਗਾ ਲੱਗਦਾ, ਸਾਡੀ ਵੀਡੀਓ ਚੰਗੀ ਲੱਗਦੀ ਹੈ, ਤਾਂ ਇਸ ਨੂੰ ਆਪਣੇ ਦੋਸਤਾਂ ਦੇ ਨਾਲ ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ। ਨਮਸਕਾਰ ਜੀ, ਮੈਂ ਹਾਂ ਬਲਵਿੰਦਰ ਹਾਲੀ ਅਤੇ ਤੁਸੀਂ ਦੇਖ ਰਹੇ ਹੋ ਪੰਜਾਬ ਡੇਅਰੀ। ਪੰਜਾਬ ਦੀ ਸਰਕਾਰ ਝੋਨੇ ਦੇ ਸੀਜ਼ਨ ਵਿੱਚ ਪੂਰੀ ਬਿਜਲੀ ਦੇਣ ਵਿੱਚ ਪੂਰੀ ਤਰ੍ਹਾਂ ਫੇਲ ਹੋਣ ਤੋਂ ਬਾਅਦ ਹੁਣ ਕਿਸਾਨਾਂ ਦਾ ਪਾਣੀ ਬੰਦ ਕਰਨ ਲੱਗੀ ਹੋਈ ਹੈ, ਅਤੇ ਫਰੀਦਕੋਟ ਦੇ ਵਿੱਚ ਚੱਲ ਰਹੇ ਲਿਫਟ ਪੰਪ ਜਿਹੜੇ ਨਹਿਰਾਂ 'ਤੇ ਕਿਸਾਨਾਂ ਨੇ ਲਾਏ ਹੋਏ ਆ ਝੋਨਾ ਪਾਲਣ ਦੇ ਲਈ, ਉਹ ਬੰਦ ਕੀਤੇ ਜਾ ਰਹੇ ਆ, ਜਦੋਂ ਕਿ ਇਹ ਸਰਕਾਰੀ ਤੌਰ 'ਤੇ ਮਨਜ਼ੂਰ ਆ ਅਤੇ ਸਰਕਾਰੀ ਤੌਰ 'ਤੇ ਇਸਦਾ ਬਿੱਲ ਅਦਾ ਕੀਤਾ ਜਾਂਦਾ ਲਗਾਤਾਰ ਬਿਜਲੀ ਦਾ। ਨਹਿਰ ਵਿਭਾਗ ਦੀ ਟੀਮ ਅੱਜ ਜਦੋਂ ਇਹ ਲਿਫਟ ਪੰਪ ਜਿਹੜੇ ਮੋਗੇ ਜਿਨ੍ਹਾਂ ਨੂੰ ਕਹਿੰਦੇ ਆ, ਅਤੇ ਲਿਫਟ ਪੰਪ ਰਾਹੀਂ ਨਹਿਰਾਂ 'ਚੋਂ ਪਾਣੀ ਚੱਕ ਕੇ ਲਾਇਆ ਜਾ ਰਿਹਾ, ਉਹਨਾਂ ਨੂੰ ਬੰਦ ਕਰਨ ਲਈ ਪਹੁੰਚੀ ਤਾਂ 5 ਪਿੰਡਾਂ ਦੇ ਕਿਸਾਨਾਂ ਨੇ ਉਸਦਾ ਘਰਾਓ ਕੀਤਾ, ਉਹਨਾਂ ਖਿਲਾਫ਼ ਨਾਅਰੇਬਾਜ਼ੀ ਕੀਤੀ ਅਤੇ ਉਹਨਾਂ ਨੂੰ ਬੰਦ ਕਰਨ ਤੋਂ ਵਾਪਸ ਮੁੜਨ ਲਈ ਮਜਬੂਰ ਹੋਣਾ ਪਿਆ। ਫਿਲਹਾਲ ਤਾਂ ਇਹ ਸਥਿਤੀ ਆ, ਪਰ ਕਿਸਾਨ ਉੱਥੇ ਧਰਨਾ ਲਗਾ ਕੇ ਬੈਠ ਗਏ ਆ, ਉਹਨਾਂ ਸਪਸ਼ਟ ਕਹਿ ਦਿੱਤਾ ਕਿ ਸਰਕਾਰ ਬਿਜਲੀ ਨਹੀਂ ਦੇ ਰਹੀ ਅਤੇ ਹੁਣ ਪਾਣੀ ਵੀ ਬੰਦ ਕਰਨ 'ਤੇ ਤੁਲੀ ਹੋਈ ਹੈ। ਇਹ ਇੱਕ ਇੱਕ ਕਮਰੇ ਦੀ ਲਾਈਨ ਦਿਖਾਈ ਦੇ ਰਹੀ ਹੈ, ਜੋ ਇਹ ਕਿਸੇ ਪਿੰਡ ਦੀ ਗਲੀ ਦਾ ਦ੍ਰਿਸ਼ ਨਹੀਂ, ਬਲਕਿ ਫਰੀਦਕੋਟ ਦੀਆਂ ਜੌੜੀਆਂ ਨਹਿਰਾਂ ਉੱਪਰ ਲੱਗੇ ਲਿਫਟ ਪੰਪਾਂ ਦੇ ਦ੍ਰਿਸ਼ ਹਨ, ਜੋ ਕਿ ਸਰਕਾਰ ਨੇ ਕਿਸਾਨਾਂ ਨੂੰ ਮਨਜ਼ੂਰ ਕੀਤੇ ਹੋਏ ਹਨ, ਅਤੇ ਕਿਸਾਨ ਇੱਥੋਂ ਪਾਣੀ ਸਿੱਧਾ ਆਪਣੇ ਖੇਤਾਂ ਤੱਕ ਲੈ ਜਾਂਦੇ ਹਨ। ਪਰ ਹੁਣ ਇਹ ਕਿਸਾਨ ਸਰਕਾਰ ਦੀ ਨਵੀਂ ਨੀਤੀ ਕਰਕੇ ਦੋਹਰੀ ਚੱਕੀ ਵਿੱਚ ਪਿਸਣ ਲੱਗੇ ਹਨ। ਪਹਿਲਾਂ ਤੋਂ ਹੀ ਲਾਈਟ ਨਾ ਆਉਣ ਕਰਕੇ ਸਤਾਏ ਹੋਏ 50 ਪਿੰਡਾਂ ਦੇ ਲੋਕਾਂ ਨੂੰ ਹੁਣ ਸਰਕਾਰ ਨੇ ਅੱਜ ਸਵੇਰ ਇੱਕ ਨਵਾਂ ਝਟਕਾ ਦਿੰਦਿਆਂ ਇਹ ਲਿਫਟ ਪੰਪ ਬੰਦ ਕਰਾਉਣ ਲਈ ਅਧਿਕਾਰੀਆਂ ਨੂੰ ਭੇਜਿਆ, ਜਿਸ ਬਾਰੇ ਪਤਾ ਲੱਗਦਿਆਂ ਹੀ 5 ਪਿੰਡਾਂ ਦੇ ਕਿਸਾਨ ਇਕੱਤਰ ਹੋ ਗਏ ਅਤੇ ਉਹਨਾਂ ਨੇ ਨਹਿਰੀ ਵਿਭਾਗ ਦੇ ਅਧਿਕਾਰੀਆਂ ਦਾ ਘਿਰਾਓ ਕਰ ਲਿਆ। ਕਿਸਾਨਾਂ ਨੇ ਤਰਕ ਦਿੱਤਾ ਕਿ ਇਸ ਖੇਤਰ ਵਿੱਚ ਪਹਿਲਾਂ ਹੀ ਖੇਤੀ ਸੈਕਟਰ ਲਈ ਬਿਜਲੀ 4 ਘੰਟੇ ਤੱਕ ਦਿੱਤੀ ਜਾਂਦੀ ਹੈ ਅਤੇ ਜ਼ਮੀਨ ਹੇਠਲਾ ਪਾਣੀ ਬਹੁਤ ਮਾੜਾ ਅਤੇ ਖਾਰਾ ਹੈ, ਅਤੇ ਹੁਣ ਉੱਪਰੋਂ ਆਹ ਪਾਣੀ ਬੰਦ ਕੀਤਾ ਜਾ ਰਿਹਾ, ਜਿਸ ਨਾਲ ਉਹਨਾਂ ਦੀਆਂ ਝੋਨੇ ਦੀਆਂ ਫਸਲਾਂ ਬਿਲਕੁਲ ਬਰਬਾਦ ਹੋ ਜਾਣਗੀਆਂ। ਸਰਕਾਰ ਖਿਲਾਫ਼ ਨਾਅਰੇਬਾਜ਼ੀ ਕਰਦਿਆਂ ਕਿਸਾਨਾਂ ਨੇ ਦੱਸਿਆ ਕਿ ਇਹ ਪੰਪ ਸਰਕਾਰ ਤੋਂ ਮਨਜ਼ੂਰ ਸ਼ੁਦਾ ਹਨ ਅਤੇ ਕਿਸਾਨ ਬਕਾਇਦਾ ਇੱਥੇ ਮੋਟਰਾਂ ਦੇ ਬਿੱਲ ਵੀ ਭਰਦੇ ਹਨ ਜਾਂ ਫਿਰ ਮਹਿੰਗੇ ਡੀਜ਼ਲ ਨਾਲ ਪਾਣੀ ਚੁੱਕ ਕੇ ਖੇਤਾਂ ਤੱਕ ਲੈ ਕੇ ਜਾਂਦੇ ਹਨ। ਪਰ ਨਹਿਰੀ ਵਿਭਾਗ ਅਬੋਹਰ ਵਾਲੇ ਪਾਸੇ ਪਾਣੀ ਨਾ ਪਹੁੰਚਣ ਦਾ ਬਹਾਨਾ ਬਣਾ ਕੇ ਉਹਨਾਂ ਦੇ ਇਹ ਪੰਪ ਵਾਰੀ ਸਿਰ 4-4 ਦਿਨ ਬੰਦ ਕਰਵਾਉਣ ਦਾ ਕਹਿ ਰਿਹਾ ਹੈ ਅਤੇ ਨੋਟਿਸ ਵੀ ਲਾ ਚੁੱਕਿਆ ਹੈ। ਕਿਸਾਨਾਂ ਦਾ ਵਿਰੋਧ ਵੱਧਦਾ ਵੇਖ ਕੇ ਨਹਿਰੀ ਵਿਭਾਗ ਦੇ ਅਧਿਕਾਰੀ ਤਾਂ ਬਿਨਾਂ ਕੁਝ ਬਿਓਲੇ ਹੀ ਇੱਥੋਂ ਖਿਸਕ ਕੇ ਚਲੇ ਗਏ, ਪਰ ਕਿਸਾਨਾਂ ਨੇ ਇੱਥੇ ਪੱਕਾ ਧਰਨਾ ਲਾ ਲਿਆ ਹੈ ਅਤੇ ਐਲਾਨ ਕੀਤਾ ਹੈ ਕਿ ਇੱਥੋਂ ਕਿਸੇ ਵੀ ਹਾਲਤ ਵਿੱਚ ਪੰਪ ਬੰਦ ਨਹੀਂ ਕਰਨ ਦਿੱਤੇ ਜਾਣਗੇ। ਸਾਡੀ ਸਮੱਸਿਆ ਜਿਹੜੀ ਅੱਜ ਮੋਗੇ ਬੰਦ ਕਰ ਰਹੇ ਜੀ, ਪੰਜਾਬ ਸਰਕਾਰ ਨੇ ਆਰਡਰ ਕਰਤਾ ਵੀ ਮੋਗੇ ਵਾਰ ਬੰਦੀ 8 ਦਿਨ ਵਾਸਤੇ ਮੋਗੇ ਵਾਰੀ ਨਾਲ ਬੰਦ ਕਰਨੇ ਸਾਰੇ ਲਿਫਟ ਪੰਪ ਜਿੰਨੇ ਵੀ ਨਹਿਰ 'ਤੇ ਹੈਗੇ ਆ। ਸਾਡੀ ਇਹ ਸਮੱਸਿਆ ਵੀ ਸਾਡੇ ਥੱਲੇ ਦੇ ਪਾਣੀ ਜਿਹੜੇ ਬੋਰਾਂ ਦੇ ਪਾਣੀ ਬਹੁਤ ਮਾੜੇ ਆ, ਪੀਣ ਯੋਗ ਨਹੀਂ ਗਏ, ਫਸਲ ਹੋਣੀ ਨਹੀਂ ਸਾਡੀ, ਅਸੀਂ ਮਜਬੂਰ ਹਾਂ ਜਾਣ ਬੁੱਝ ਕੇ ਸਾਨੂੰ ਪੰਜਾਬ ਸਰਕਾਰ ਦੇ ਉਦੋਂ ਵੱਧ ਜ਼ਿਆਦਾ ਜਾਖੜ ਸਾਨੂੰ ਖਰਾਬ ਕਰ ਰਿਹਾ।
ਅਸੀਂ ਤਾਂ ਪਲੇਟਾਂ ਨਹੀਂ ਲਾਉਣ ਦੇਣੀਆਂ, ਅਸੀਂ ਇੱਥੇ ਬੈਠੇ ਹਾਂ ਭਾਵੇਂ ਸਾਨੂੰ ਇੱਥੇ ਮਹੀਨਾ ਬਹਿਣਾ ਪੈ ਜਾਵੇ। ਲੈਫਟ ਪੰਪ ਰਾਹੀਂ ਚੱਕ ਕੇ ਲਾਉਣੇ ਆ ਅਸੀਂ, ਤੇਲ ਬਹੁਤ ਮਹਿੰਗਾ ਤੁਹਾਨੂੰ ਪਤਾ ਹੀ ਹੈ ਖਰਚਾ, ਤੇ ਹੁਣ ਇਹ ਹਫ਼ਤਾ ਹਫ਼ਤਾ ਵਾਸਤੇ ਬੰਦ ਕਰਨ ਲੱਗੇ, ਚਾਰ ਹਫ਼ਤੇ ਵਾਸਤੇ ਮੋਗੇ ਜੀ। ਰਾਜਸਥਾਨ ਨੂੰ ਪਾਣੀ ਜਾਂਦਾ ਕੋਈ ਅਸੀਂ ਖਰਚੇ ਲੈਂਦੇ ਕੁਛ ਨਹੀਂ, ਉਹਦੇ ਵਾਸਤੇ ਕੋਈ ਕਾਨੂੰਨ ਨਹੀਂ, ਇਕੱਲੇ ਪੰਜਾਬ ਵਾਸਤੇ ਕਾਨੂੰਨ ਆ ਇਹ। ਸਾਡੇ ਲੈਫਟ ਸਾਡੇ ਪਾਣੀ ਧਰਤੀ ਦੇ ਬਹੁਤ ਮਾੜੇ ਆ, ਪਾਣੀ ਦਾ ਹੋਰ ਕੋਈ ਚਾਂਸ ਹੈ ਨਹੀਂਗਾ, ਪਾਣੀ ਦਾ ਸਾਧਨ ਦਾ ਫਸਲ ਦਾ ਸਾਡੇ ਇਹ ਨਹਿਰ ਦੇ ਹੋਰ ਕੋਈ ਸਾਧਨ ਨਹੀਂ, ਇਹ ਹਿੱਸੇ 'ਤੇ ਹੈ। ਸਾਡੇ ਮੋਗੇ ਚੱਲਣੇ ਚਾਹੀਦੇ ਆ, ਅਸੀਂ ਇਹ ਬੰਦ ਨਹੀਂ ਕਰਨ ਦੇਣੀਆਂ ਪਲੇਟਾਂ, ਜੋ ਕੁਛ ਮਰਜ਼ੀ ਹੋ ਜੇ ਇਹ ਐਂ ਚੱਲਣਗੇ। ਕਾਰਨ ਕੀ ਕਹਿੰਦੇ ਬੰਦ ਕਿਉਂ ਕਰਨੇ? ਕਾਰਨ ਜੀ ਜਾਖੜ ਸਾਹਿਬ ਵੋਟਾਂ ਦਾ ਕਾਰਨ ਹੋਰ ਕੋਈ ਨਹੀਂ, ਪੰਜਾਬ ਸਰਕਾਰ ਕਿਸਾਨਾਂ ਦੀ ਵੈਰੀ ਮੈਂ ਸੈਂਟਰ ਵੀ ਉਹੀ ਹਾਲ ਆ, ਹੋਰ ਪਾਣੀ ਪੀਣ ਨੂੰ ਨਹੀਂ ਪੂਰਾ ਦੇ ਸਕਦੀ ਹੈ ਸਰਕਾਰ ਤਾਂ। ਮੋਗਾ ਦੀ ਤਾਂ ਗੱਲ ਬਹੁਤ ਵੱਡੀ ਆ। ਜਾਖੜ ਦਾ ਕੀ ਰੋਲ ਹੈ? ਜਾਖੜ ਦਾ ਰੋਲਾ, ਜਾਖੜ ਰੋਲਾ ਪਾਉਂਦਾ ਜੀ, ਕਹਿੰਦੇ ਬੰਦ ਕਰਾਉਣ ਵਾਸਤੇ ਸਾਰਾ, ਇਹੀ ਰੋਲਾ ਜੀ। ਅੱਜ ਇਹ ਕਾਰਨ ਹੈ ਜਿਹੜਾ ਕਿ ਪਾਣੀ ਪਿੱਛੋਂ ਆ ਰਿਹਾ ਹੈ, ਇਹ ਉਹ ਕਹਿੰਦੇ ਵੀ ਪਾਣੀ ਦੀ ਦਿੱਕਤ ਹੈ, ਅਤੇ ਪਾਣੀ ਦੀ ਦਿੱਕਤ ਤਾਂ ਪਿੱਛੇ ਦਰਿਆਵਾਂ 'ਚ ਵਾਧੂ ਹੈ। ਸਾਡੇ ਕਿਹੜੇ ਆਹ ਮੋਗੇ ਆ ਲੱਗੇ ਲੈਫਟ ਪੰਪ ਆਏ, ਅਸੀਂ 30-30 ਲੱਖ ਰੁਪਈਆ ਲਾ ਕੇ ਲੈਫਟ ਪੰਪ ਲਵਾਏ ਆ, 100 ਰੁਪਈਆ ਅਸੀਂ ਮੋਟਰ ਦਾ ਬਿੱਲ ਭਰਦੇ ਹਾਂ ਘੰਟੇ ਦਾ, ਸਾਨੂੰ ਪੈਂਦਾ ਖਰਚੇ ਦਾ ਸਾਰਾ ਪ੍ਰਬੰਧ ਆ ਸਾਡਾ, ਅਤੇ ਅਸੀਂ ਇਸ ਕਰਕੇ ਸਰਕਾਰ ਨੂੰ ਆਉਣਿਆ ਵੀ ਹਾਂ ਇਹਨਾਂ ਇਹੀ ਸਰਕਾਰ ਨੂੰ ਇਹੀ ਦਿੱਕਤਾਂ ਨੇ ਵੀ ਇਹਦੀਆਂ ਹਰਕਤਾਂ ਨਾ ਕਰੇ, ਹਰਕਤਾਂ ਤੋਂ ਬਾਅਦ ਆ ਜੇ। ਸਮੱਸਿਆ ਜੀ ਸਾਡੇ ਪਾਣੀ ਦੀ ਸਮੱਸਿਆ, ਪਾਣੀ ਅਸੀਂ ਨਹਿਰਾਂ ਕਢਾ ਕੇ ਦਿੱਤੀਆਂ ਰਾਜਸਥਾਨ ਨੂੰ, ਸਾਰੀਆਂ ਜਾਂਦੀਆਂ, ਅਤੇ ਸਾਡੇ ਹੀ ਮੋਗੇ ਬੰਦ ਕਰਨ ਲੱਗੇ, ਅਸੀਂ ਪਾਣੀ ਕਿੱਥੋਂ ਲਾਵਾਂਗੇ? ਇਹ ਪੰਜਾਬ ਸਰਕਾਰ ਸਾਰੇ ਮਾਰ ਤੇ ਤੁਰੀ ਹੈ, ਜਾਖਲ ਦਾ ਅਗਾਂਹ ਕੰਮ ਹੈਗਾ, ਜਾਖਲ ਨੂੰ ਪਾਣੀ ਦੇ ਦਿਓ ਅਤੇ ਪੰਜਾਬ ਭੁੱਖਾ ਮਾਰ ਦਿਓ। ਇਹ ਸਰਕਾਰ ਕਿਉਂ ਤੋਂ ਲੱਗੀ ਹੈ ਭੁੱਖਾ ਮਾਰਨ ਦੇ ਕਿਸਾਨਾਂ ਨੂੰ? ਇੱਕ ਵਾਰ ਤੁਹਾਨੂੰ ਬੇਨਤੀ ਕਰ ਦੇਵਾਂ ਕਿ ਅਗਰ ਤੁਸੀਂ ਸਾਡੇ ਚੈਨਲ 'ਤੇ ਅੱਜ ਨਵੇਂ ਹੋ ਅਤੇ ਹਾਲੇ ਤੱਕ ਸਾਡਾ ਚੈਨਲ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਾਡਾ ਚੈਨਲ ਫੋਲੋ ਕਰ ਲਓ। ਅਗਰ ਤੁਹਾਡਾ ਕੋਈ ਸੁਝਾਅ, ਤੁਸੀਂ ਕੋਈ ਸੁਝਾਅ ਸਾਨੂੰ ਦੇਣਾ ਚਾਹੁੰਦੇ ਹੋ, ਆਪਣੀ ਰਾਏ ਦੇਣਾ ਚਾਹੁੰਦੇ ਹੋ, ਤਾਂ ਵੀਡੀਓ ਦੇ ਬਿਲਕੁਲ ਹੇਠਾਂ ਜਿਹੜਾ ਕਮੈਂਟ ਬਾਕਸ ਹੈ ਉਸ ਦੇ ਵਿੱਚ ਆਪਣਾ ਕਮੈਂਟ ਕਰਕੇ ਆਪਣਾ ਸੁਝਾਅ ਦਿਓ, ਅਤੇ ਜੇ ਸਾਡਾ ਉਪਰਾਲਾ ਚੰਗਾ ਲੱਗਦਾ, ਸਾਡੀ ਵੀਡੀਓ ਚੰਗੀ ਲੱਗਦੀ ਹੈ, ਤਾਂ ਇਸ ਨੂੰ ਆਪਣੇ ਦੋਸਤਾਂ ਦੇ ਨਾਲ ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ। ਨਮਸਕਾਰ ਜੀ।